ਕੀ ਮਾਮਲਾ ਜਿਹੜਾ ਜੀ ਕੇਸ ਇੱਕ ਸਾਡੇ ਕੋਲ ਰਜਿਸਟਰ ਹੋਇਆ ਸਰਾਮਨਗਰ ਥਾਣੇ ਦੇ ਵਿੱਚ ਆਫਟਰ ਇਨਕੁਆਰੀ ਸੀਨੀਅਰ ਅਫਸਰ ਵੱਲੋਂ ਇਨਕੁਆਰੀ ਹੋਣ ਤੋਂ ਬਾਅਦ ਦਰਜ ਹੋਇਆ ਸੀਗਾ ਉਹਦੇ ਵਿੱਚ ਇੱਕ ਛਿੰਦਰ ਸਿੰਘ ਕੰਪਲੇਨਰ ਨੇ ਜਿਨ੍ਹਾਂ ਨੇ ਆਪਣੀ ਕੰਪਲੇਂਟ ਵਿੱਚ ਜ਼ਿਕਰ ਕੀਤਾ ਸੀਗਾ ਵੀ ਉਹਨਾਂ ਦਾ ਜਿਹੜਾ ਰਿਲੇਟਿਵ ਨੇ ਭੰਗੂ ਉਹਨਾਂ ਦੇ ਜੇਲ੍ਹ ਦੇ ਵਿੱਚ ਬੰਦ ਸੀਗੇ ਅਤੇ ਉਹਨਾਂ ਦੀ ਬੇਲ ਬੂਲ ਦੇ ਰਿਗਾਰਡਿੰਗ ਉਹਨਾਂ ਨੇ ਇਹਨਾਂ ਨਾਲ ਰਾਬਤਾ ਕੀਤਾ ਸੀਗਾ ਅਤੇ ਇਹਨਾਂ ਜਿਹੜੇ ਬੰਦਿਆਂ ਦੇ ਖਿਲਾਫ਼ ਹੁਣ ਪਰਚਾ ਦਰਜ ਹੋਇਆ ਉਹਨਾਂ ਨਾਲ ਉਹਨਾਂ ਨੇ ਬੇਲ ਕਰਾਉਣ ਦਾ ਕਮਿਟਮੈਂਟ ਕਰਕੇ ਕੋਈ ਉਹਨਾਂ ਦਾ ਆਦਾਨ ਪ੍ਰਦਾਨ ਪੈਸੇ ਦਾ ਲੈਣ ਦੇਣ ਦੇ ਸੰਬੰਧੀ ਹੋਇਆ ਸੀ ਉਸ ਸ਼ਿਕਾਇਤ ਦੇ ਉੱਤੇ ਪਰਚਾ ਦਰਜ ਕੀਤਾ ਗਿਆ। ਸਰ ਕਿੱਦਾਂ ਇਹ ਉਹਦੇ ਸੰਪਰਕ 'ਚ ਆਇਆ ਸੀ? ਇਹਦੇ ਬਾਰੇ ਤਾਂ ਹੁਣ ਜਦੋਂ ਇਨਵੈਸਟੀਗੇਸ਼ਨ ਚੱਲੇਗੀ ਫੜੇ ਜਾਣ ਤੋਂ ਬਾਅਦ ਅਰੈਸਟ ਹੋਣ ਤੋਂ ਬਾਅਦ ਹੀ ਖੁਲਾਸਾ ਹੋਏਗਾ ਵੀ ਕਿਸ ਤਰ੍ਹਾਂ ਸੰਪਰਕ ਹੋਇਆ ਸੀਗਾ ਪਰ ਇਸ ਉਹਨਾਂ ਦਾ ਬੇਲ ਦੇ ਕਰਾਉਣ ਦੇ ਰਿਗਾਰਡਿੰਗ ਉਹਨਾਂ ਨੇ ਪੈਸੇ ਦਾ ਆਦਾਨ ਪ੍ਰਦਾਨ ਹੋਇਆ ਸੀ ਅਤੇ ਉਹਦੇ ਸੰਬੰਧੀ ਪਰਚਾ। ਕਿੰਨੇ ਆਰੋਪੀ ਸਰ ਗ੍ਰਿਫਤਾਰ ਕਰ ਲਏ ਗਏ ਨੇ? ਕਿੰਨੇ ਅਜੇ ਅਸੀਂ ਦੋ ਤਾਂ ਅਸੀਂ ਇੱਥੇ ਗ੍ਰਿਫਤਾਰ ਕਰ ਲਏ, ਤੀਸਰਾ ਅਜੇ ਉੱਥੋਂ ਆਊਟ ਆਫ ਸਟੇਟ ਤੋਂ ਉੱਥੇ ਪੇਸ਼ ਕਰਕੇ ਕੋਰਟ 'ਚ ਲਿਆਉਣਾ ਅਤੇ ਬਾਕੀ ਅਜੇ ਤਿੰਨ ਬਾਕੀ। ਕਿੰਨੇ ਪੈਸਿਆਂ ਦੀ ਗੱਲਬਾਤ ਚੱਲੀ ਸਰ? ਇਹ ਜਿਹੜਾ ਮਸਲਾ ਤਕਰੀਬਨ ਕੋਈ 3.5 ਕਰੋੜ ਰੁਪਏ ਦੇ ਲਗਭਗ ਦਾ ਮਸਲਾ ਹੈਗਾ ਜੀ। ਡਿਮਾਂਡ ਕੋਈ ਜ਼ਿਆਦਾ ਸੀਗੀ ਅਤੇ 3.5 ਕਰੋੜ ਰੁਪਏ ਦੇ ਵਿੱਚ ਹੋਇਆ ਸੀ ਇਹਨਾਂ ਦਾ ਅਤੇ ਉਹਦੇ ਰਿਗਾਰਡਿੰਗ ਇਹਨਾਂ ਨੇ ਪਰਚਾ ਦਰਜ ਕਰਾਇਆ। ਸਰ ਕਹਿੰਦੇ ਸੀਨੀਅਰ ਅਧਿਕਾਰੀਆਂ ਜਾਂ ਕਿਹਾ ਕਹਿੰਦੇ ਵੀ ਉਹਦੀ ਕਈ ਲੋਕਾਂ ਦਾ ਜਾਣ ਪਛਾਣ ਹੈ ਜਿਹਨਾਂ ਦੇ ਨਾਲ ਜਿਹੜਾ ਵਾ ਬੇ ਜ਼ਮਾਨਤ ਜਿਹੜੀ ਹੈ ਕਰਵਾ ਦਿੱਤੀ ਜਾਊਗੀ ਕਿ ਉਹਨਾਂ ਤੋਂ ਵੀ ਪੁੱਛਗਿੱਛ ਹੋ ਸਕਦੀ ਹੈ ਜਾਂ? ਇਹ ਤਾਂ ਹੁਣ ਅਰੈਸਟ ਹੋਣ ਤੋਂ ਬਾਅਦ ਹੀ ਇਸ ਚੀਜ਼ ਦਾ ਖੁਲਾਸਾ ਹੋਏਗਾ ਜੋ ਵੀ ਹੋਏਗਾ ਜੀ। ਉਸ ਤੋਂ ਪਹਿਲਾਂ ਤਾਂ ਇਹਦੇ ਬਾਰੇ ਕੀ ਕਹਿ ਸਕਦੇ ਜਿਹਨਾਂ ਦੇ ਅਰੈਸਟ ਨੇ ਕਿਹੜੀ ਪਾਰਟੀ ਤੋਂ ਬਿਲੋਂਗ ਕਰਦਾ ਸੀ? ਅਤੇ ਪ੍ਰੀਤਮ ਸਿੰਘ ਕੋਟ ਭਾਈ ਤੋਂ ਸੀਗੇ ਜੀ, ਆਪਣੇ ਐਕਸ MLA ਨੇ ਉੱਥੋਂ ਨੇ। ਕਿਹੜੀ ਪਾਰਟੀ ਦੇ ਸੰਬੰਧੀ ਸੀ? ਪਾਰਟੀ ਮੈਂ ਵੀ ਕਾਂਗਰਸ ਤੋਂ। ਜਿਹੜਾ ਇਹ ਤਿਹਾੜ ਦੇ ਦੇ ਵਿੱਚ ਜਿਸ ਤਰ੍ਹਾਂ ਇਹਨਾਂ ਦੱਸਿਆ ਜਾ ਰਿਹਾ ਹੈ ਕਿ ਇਹ ਆਪਸ 'ਚ ਸੰਪਰਕ 'ਚ ਆਏ, ਉਸ ਤੋਂ ਬਾਅਦ ਪੈਸੇ ਦਾ ਆਦਾਨ ਪ੍ਰਦਾਨ ਦੀ ਗੱਲ ਕੀਤੀ, ਅਤੇ ਲੱਗਦਾ ਕੁਛ ਇਹ ਜਿਹੜਾ ਹੈਗਾ ਆਪਣਾ ਰੁਤਬਾ ਦੇ ਨਾਲ ਇਹ ਸਾਰਾ ਕੁਛ ਕਰਦੇ ਸੀ। ਹਾਂਜੀ, ਜਿਹੜਾ ਇਹਨਾਂ ਦਾ ਰੁਤਬਾ ਸੀਗਾ ਉਹ ਦਿਖਾਉਣ ਦੇ ਚੱਕਰ 'ਚ ਨਿਰਮਲ ਸਿੰਘ ਭੰਗੂ ਜਿਹੜਾ ਹੈਗਾ ਇਹ ਤਾਂ ਜਿਹੜਾ ਉਹਨਾਂ ਨੇ ਕੰਪਲੇਂਟ ਦੇ ਵਿੱਚ ਮੈਨਸ਼ਨ ਕੀਤਾ ਉਹਦੇ ਰਿਗਾਰਡਿੰਗ ਆ, ਬਾਕੀ ਤਾਂ ਆਫਟਰ ਇਨਵੈਸਟੀਗੇਸ਼ਨ ਜਦੋਂ ਹੋਏਗੀ ਅਰੈਸਟ ਹੋਏਗੀ ਅਰੈਸਟ ਤੋਂ ਬਾਅਦ ਇਹ ਸਾਰਾ ਖੁਲਾਸਾ ਹੋ ਪਾਏਗਾ। ਇਹ ਸਾਰਾ ਮਾਮਲਾ ਚਿੱਟ ਫੰਡ ਦਾ ਹੀ ਹੈ ਸਰ? ਹਾਂਜੀ, ਉਹਨਾਂ ਦੇ ਜਿਹੜੇ ਭੰਗੂ ਐਂਡ ਕੰਪਨੀ ਦੇ ਵਿੱਚ ਜਿਹੜੇ ਉਹਨਾਂ ਦੇ ਅਰੈਸਟ ਦੇ ਰਿਗਾਰਡਿੰਗ ਉਹਦੀ ਬੇਲ ਦੇ ਰਿਗਾਰਡਿੰਗ ਸੀਗਾ।